ਸਤਨਾਮ ਵਾਹਿਗੁਰੂ ਨਰੈਣ ਨਰਪਤ ਨਮਸਕਾਰ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹੇ ਤਾਰ ਕਵਨ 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 ਗੁਣ ਕਹੀਐ ਅੰਤ ਨਹੀਂ ਕੁਛ ਪਾਰ ਲੱਖ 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 ਕਈ ਕੂਰੈ ਉਹੈ ਐਸੋ ਵਿਚਾਰ ਬਿਸਮ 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 ਹੀ ਪਈਐ ਲਾਲ ਗੁਲਾਲ ਰੰਗਾਰ ਕਹੋ ਨਾਨਕ ਸੰਤਨ ਰਸ ਆਹੀਐ ਕਹੋ ਨਾਨਕ ਸੰਤਨ ਰਸ ਆਹੀਐ ਜਿਉਂ ਚਾਖ ਗੁੰਗਾ ਮੁਸਕਾਰ ਐਸੀ ਲਾਲ ਤੁਦ ਬਿਨ ਕੌਣ ਕਰੇ ਐਸੀ ਲਾਲ ਤੁਦ ਬਿਨ ਕੌਣ ਕਰੇ ਲਾਲ ਤੁਦ ਬਿਨ ਕੌਣ ਕਰੇ ਐਸੀ ਲਾਲ ਤੁਦ ਬਿਨ ਕੌਣ ਕਰੇ ਕੌਣ ਕਰੇ
ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ ਜਾਂ ਕੀ ਸੋਤ ਜਗਤ ਕੋ ਲਾਗੈ ਤਾਂ ਫਿਰ ਤੂੰ ਹੀ ਡਰੇ ਨੀਚੋ ਉੱਚ ਕਰੇ ਮੇਰਾ ਗੋਬਿੰਦ ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ ਨਾਮ ਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੈ ਜਾਮਾ ਬਲਿਹਾਰ ਜੀ ਮੈਂ ਸਿਆਂ ਗੁਰਾਂ ਤੋਂ ਜਾਮਾ ਬਲਿਹਾਰ ਜੀ ਗੁਰੂ ਖਾਲਸਾ ਗੁਰੂ ਰੂਪ ਸਾਹਿਬ ਸੰਗਤ ਆਪ ਜੀ ਚਬਰ ਛਤਰ ਤਖਤ ਦੇ ਮਾਲਕ ਹਾਜਰਾ ਹਜੂਰ ਜਹਰਾ ਜਹੂਰ ਨਾਮ ਬਾਣੀ ਦੇ ਬੋਹੇ ਤਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜੂਰ ਬੈਠ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਦਸਵੀਂ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਵਿੱਚੋਂ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ
ਕਿਉਂਕਿ ਸ਼ਹਾਦਤ ਦੇ ਦਿਹਾੜੇ ਅੱਗੇ ਆਉਣੇ ਨੇ। ਜੋ ਇਹ ਅੱਜ ਦਾ ਸਮਾਗਮ ਹੈ, ਗੁਰੂ ਸਾਹਿਬ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਨੇ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਲਾਏ ਲਏ ਪ੍ਰਭ ਸੋਏ, ਉਹ ਧਨਵੰਤ ਕਲਵੰਤ ਪਤਵੰਤ ਜੀਵਨ ਮੁਕਤ ਜਿਸ ਰਿਦੈ ਭਗਵੰਤ। ਧਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸਾਧ ਸੰਗਤ, ਗੁਰੂ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ, ਸਭ ਤੋਂ ਵੱਡੇ ਬਾਬਾ ਅਜੀਤ ਸਿੰਘ ਜੀ, ਉਹਨਾਂ ਤੋਂ ਛੋਟੇ ਬਾਬਾ ਜੁਝਾਰ ਸਿੰਘ ਜੀ, ਉਹਨਾਂ ਤੋਂ ਛੋਟੇ ਬਾਬਾ ਜ਼ੋਰਾਵਰ ਸਿੰਘ ਜੀ, ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਤਕਰੀਬਨ 7 ਸਾਲ ਦੀ ਉਮਰ ਦੱਸੀ ਹੈ, ਜਦੋਂ ਸਰਹੰਦ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ। ਅੱਜ ਮਹਾਂਪੁਰਸ਼ਾਂ ਨੇ ਪ੍ਰਸਾਰਿਤ ਕੀਤਾ, ਸੰਤ ਬਾਬਾ ਸਿਕੰਦਰ ਸਿੰਘ ਜੀ ਹਰ ਸਾਲ ਉਹਨਾਂ ਜੋਤਾਂ ਦੀ ਖੁਸ਼ੀ ਲੈਣ ਵਾਸਤੇ, ਜੋ ਉਹਨਾਂ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਨੇ, ਜੋ ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਸੰਗਤ ਪ੍ਰਾਪਤ ਹੋਈ ਬਾਬਾ ਜੀ ਨੂੰ, ਜੋ ਇਸ ਪਵਿੱਤਰ ਸਥਾਨ ਦੀ ਸੇਵਾ ਸੰਤ ਬਾਬਾ ਸਿਕੰਦਰ ਸਿੰਘ ਜੀ ਇਲਾਕੇ ਦੀ ਸੰਗਤਾਂ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ, ਇਸ ਸਥਾਨ 'ਤੇ ਜੋ ਇਹ ਸਮਾਗਮ ਚੱਲ ਰਹੇ ਨੇ, ਸਾਧ ਸੰਗਤ, ਜੋ ਸਾਡਾ ਮੁੱਖ ਮਕਸਦ ਹੈ, ਉਹ ਕੇਵਲ ਅਤੇ ਕੇਵਲ ਗੁਰੂ ਦੇ ਚਰਨਾਂ ਨਾਲ ਜੁੜਨ ਦਾ ਹੈ। ਭਾਵੇਂ ਸੰਬੰਧ ਕੋਈ ਹੋਵੇ, ਭਾਵੇਂ ਸ਼ਹੀਦੀ ਦਿਹਾੜਾ ਹੈ, ਭਾਵੇਂ ਸਾਧ ਸੰਗਤ ਪ੍ਰਕਾਸ਼ ਦਿਹਾੜਾ ਹੈ, ਸੰਬੰਧ ਹੈ ਸਾਡਾ ਆਪਣਾ ਗੁਰੂ ਨਾਲ ਜੁੜਨ ਦਾ, ਕਿ ਆਪਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਦੇ ਬਚਨ ਸੁਣਨੇ ਨੇ ਅਤੇ ਉਹਨਾਂ ਦੇ ਉੱਤੇ ਅਮਲ ਕਰਨਾ ਹੈ। ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ, ਜਿਨ੍ਹਾਂ ਦਾ ਪੰਜਵਾਂ ਪੁੱਤਰ ਖਾਲਸਾ, ਚਾਰ ਤਾਂ ਸਾਹਿਬਜ਼ਾਦੇ ਮਹਾਰਾਜ ਦੇ, ਪੰਜਵਾਂ ਸਪੁੱਤਰ ਹੋਇਆ ਖਾਲਸਾ, ਗੁਰੂ ਸਾਹਿਬ ਜੀ ਦੇ ਨੇ ਜੋ ਆਪਣੇ ਖਾਲਸੇ ਨੂੰ ਮਾਣ ਬਖਸ਼ਿਆ ਹੈ, ਜੋ ਮਾਤਾ ਸਾਹਿਬ ਦੇਵਾ ਜਿਨ੍ਹਾਂ ਦੀ ਝੋਲੀ ਵਿੱਚ ਆਪਣੇ ਪੁੱਤਰ ਨੂੰ ਪਾਉਣਾ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਆਪਣੇ ਪੁੱਤਰਾਂ ਨਾਲੋਂ ਵੱਧ ਕੇ ਖਾਲਸੇ ਨਾਲ ਪ੍ਰੇਮ ਗੁਰੂ ਸਾਹਿਬ ਜੀ ਕਰਦੇ ਸਨ। ਅਨੰਦਪੁਰ ਸਾਹਿਬ ਦੀ ਧਰਤੀ 'ਤੇ ਸਤਿਗੁਰੂ ਇਹੀ ਉਪਦੇਸ਼ ਦਿੰਦੇ ਕਿ ਆਪਣੇ ਸਾਹਿਬਜ਼ਾਦਿਆਂ ਨੂੰ ਵੀ ਬਾਣੀ ਅਤੇ ਬਾਣੇ ਵਿੱਚ, ਜਦੋਂ ਅੰਮ੍ਰਿਤ ਦੀਆਂ ਦਾਤਾਂ 1699 ਦੀ ਵਿਸਾਖੀ 'ਤੇ ਅੰਮ੍ਰਿਤ ਤਿਆਰ ਕੀਤਾ ਗਿਆ, ਸਾਧ ਸੰਗਤ ਔਰ ਖਾਲਸੇ ਨੂੰ ਵੀ ਹੁਕਮ ਖੋਇਆ ਕਿ ਜਿਨ੍ਹਾਂ ਨੇ ਸਾਡੀ ਖੁਸ਼ੀ ਲੈਣੀ ਹੈ ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਵੇ, ਅੰਮ੍ਰਿਤ ਧਾਰਨ ਕਰੇ, ਔਰ ਗੁਰਬਾਣੀ ਦਾ ਨਿਤਨੇਮ ਅੰਮ੍ਰਿਤ ਵੇਲੇ ਦੀ ਸੰਭਾਲਣਾ। ਗੁਰੂ ਸਾਹਿਬ ਜੀ ਇਹ ਅਨੰਦਪੁਰ ਸਾਹਿਬ ਦੇ ਵਿੱਚ ਉਪਦੇਸ਼ ਦਿੰਦੇ ਨੇ ਕਿ ਗੁਰਸਿੱਖੋ ਗੁਰਬਾਣੀ ਪੜ੍ਹੋ, ਗੁਰਬਾਣੀ ਦਾ ਨਿਤਨੇਮ ਕਰੋ। ਇਹ ਜ਼ਰੂਰੀ ਹੈ ਕਿਉਂਕਿ ਨਿਤਨੇਮ ਕਰਨਾ ਇੱਕ ਨਿਮਿਤ ਹੁੰਦਾ, ਇੱਕ ਨਿਤ ਹੁੰਦਾ, ਰੋਜ਼ ਉੱਠ ਕੇ ਕਰ ਇਸ਼ਨਾਨ ਸਿਮਰ ਪ੍ਰਵਾਪਨਾ, ਨਿਮਿਤ ਹੁੰਦਾ ਹੋ ਗਿਆ ਠੀਕ ਹੈ, ਨਹੀਂ ਨਾ ਸਹੀ, ਇੱਕ ਨਿਤ ਕਰਮ ਹੁੰਦਾ ਰੋਜ਼ ਦਾ ਕਰਮ ਕਰਨਾ ਉੱਠ ਕੇ।
ਗੁਰੂ ਸਾਹਿਬ ਜੀ ਕਹਿੰਦੇ ਗੁਰਬਾਣੀ ਦਾ ਬਹੁਤ ਵੱਡਾ ਫਲ ਹੈ ਭਾਈ, ਗੁਰਬਾਣੀ ਸੁਣਨੀ ਅਤੇ ਗੁਰਬਾਣੀ ਪੜ੍ਹਨੀ। ਅੱਜ ਦੀਵਾਨ ਸਜਿਆ ਕਿਉਂਕਿ ਸਮਾਂ ਸੀਮਤ ਹੈ, ਬਹੁਤ ਸਾਰੇ ਮਹਾਂਪੁਰਖਾਂ ਦੇ ਪਿਆਰ ਵਿੱਚ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਸਮੇਂ ਸਮੇਂ ਨਾਲ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਨਾ, ਜੋ ਦਾਸ ਦੇ ਕੋਲ ਹੀ ਬੜੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ, ਜੋ ਗੁਰਦੁਆਰਾ ਸਿੰਘਾਂ ਸ਼ਹੀਦਾਂ ਦੇ ਪਵਿੱਤਰ ਸਥਾਨ 'ਤੇ ਸੰਗਤਾਂ ਨੂੰ ਗੁਰੂ ਇਤਿਹਾਸ ਦੀ ਕਥਾ, ਗੁਰਬਾਣੀ ਦੀ ਕਥਾ ਸਰਵਣ ਕਰਾਉਂਦੇ ਨੇ, ਮਹਾਂਪੁਰਖਾਂ ਦੇ ਪਿਆਰ ਵਿੱਚ ਪਹੁੰਚੇ ਹੋਏ ਨੇ, ਆਪ ਸੰਗਤਾਂ ਦੂਰੋਂ ਨੇੜਿਓਂ, ਜੋ ਭਾਈ ਸਾਹਿਬ ਭਾਈ ਸੰਤ ਸਿੰਘ ਜੀ ਵੀ, ਹੋਰ ਗੁਰਮੁਖ ਪਿਆਰੇ ਇਲਾਕੇ ਦੀ ਸੰਗਤਾਂ, ਮਹਾਂਪੁਰਖ ਸੰਤ ਬਾਬਾ ਪਰਮਜੀਤ ਸਿੰਘ ਢਿੱਡਾ ਸਾਹਿਬ ਵਾਲੇ, ਸੰਤ ਬਾਬਾ ਸ਼ਮਸ਼ੇਰ ਸਿੰਘ ਜੀ, ਹੋਰ ਵੀ ਬਹੁਤ ਸਾਰੇ ਮਹਾਂਪੁਰਖਾਂ ਨੇ ਜੋ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਨਾ। ਸਮੇਂ ਸਮੇਂ ਨਾਲ ਆਪਾਂ ਸਭ ਦੀ ਸਾਧ ਸੰਗਤ ਅੰਮ੍ਰਿਤ ਬਚਨ ਸਰਵਣ ਕਰਕੇ ਮਹਾਂਪੁਰਖਾਂ ਦੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ। ਅੱਜ ਦੀਵਾਨ ਸਜਿਆ ਆਨੰਦਪੁਰ ਸਾਹਿਬ ਦੀ ਧਰਤੀ 'ਤੇ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਭਾਏ ਮਾਨ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਤਖ਼ਤ 'ਤੇ ਸੁਭਾਏ ਮਾਨ ਨੇ, ਗੁਰਸਿੱਖ ਪਹਿਰੇਦਾਰ ਕੋਲ ਖੜ੍ਹੇ ਨੇ, ਇੱਕ ਮਹਾਂਪੁਰਖ ਆਏ, ਸਾਧ ਸੰਗਤ ਆ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਤੇ ਨਮਸਕਾਰ ਕੀਤੀ, ਉਹਨਾਂ ਨੇ ਮਸਤਕ ਰੱਖਿਆ, ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਪੜ੍ਹਾਇਆ, ਔਰ ਭੇਟਾ ਕੀ ਕੀਤੀ, ਇੱਕ ਪੰਛੀ ਦੇ ਜੋ ਪੰਜ ਖੰਭ ਭੇਟਾ ਕੀਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ, ਭੇਟਾ ਖੰਭ ਚਰਨਾਂ ਵਿੱਚ ਰੱਖ ਕੇ ਨਮਸਕਾਰ ਕਰਕੇ ਕੁਝ ਸਮਾਂ ਹਾਜ਼ਰੀ ਭਰੀ, ਦਰਸ਼ਨ ਕੀਤੇ ਅਤੇ ਨਮਸਕਾਰ ਕਰਕੇ ਸਾਧ ਸੰਗਤ ਪਿੱਛੇ ਮੁੜ ਜਾਂਦੇ ਨੇ। ਥੋੜ੍ਹੀ ਦੂਰ ਗਏ, ਮੁੜ ਕੇ ਦਰਸ਼ਨ ਨਹੀਂ ਹੋਏ ਉਹਨਾਂ ਦੇ। ਗੁਰਸਿੱਖਾਂ ਨੇ ਬੇਨਤੀ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਇਹ ਕੌਣ ਸਨ, ਕਿੱਥੋਂ ਆਏ ਸੀ? ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਦੇਖੇ, ਬੈਠਦੇ ਦੇਖੇ, ਬਾਹਰ ਨਿਕਲਦੇ ਦੇਖੇ, ਮੁੜ ਕੇ ਦਰਸ਼ਨ ਨਹੀਂ ਹੋਏ, ਪਤਾ ਨਹੀਂ ਕਿੱਧਰ ਚਲੇ ਗਏ। ਸਤਿਗੁਰੂ ਕਹਿਣ ਲੱਗੇ, ਭਾਈ ਗੁਰਸਿੱਖੋ, ਇਹ ਨਾਰਦ ਮੁਨੀ ਸੀ ਜੋ ਦਰਸ਼ਨ ਕਰਨ ਵਾਸਤੇ ਆਇਆ, ਕਿਉਂਕਿ ਸ਼ਾਸਤਰ ਕਹਿੰਦਾ ਜਦੋਂ ਕਿਸੇ ਗੁਰੂ ਪੀਰ ਮਹਾਂਪੁਰਖ ਕੋਲ ਜਾਣਾ ਖਾਲੀ ਹੱਥ ਨਹੀਂ ਜਾਣਾ ਚਾਹੀਦਾ, ਕੁਝ ਨਾ ਕੁਝ ਲੈ ਕੇ ਜਾਓ ਹੱਥ ਵਿੱਚ, ਜੇ ਜ਼ਿਆਦਾ ਨਹੀਂ ਤਾਂ ਫੁੱਲ ਹੀ ਲੈ ਜਾਓ। ਵੈਦ ਗੁਰੂ ਆ ਜੋਤਸੀ ਇਨਕੇ ਨਿਕਟ ਜੋ ਜਾਏ, ਫਲ ਦੀਏ ਫਲ ਦੇਤ ਹੈ, ਫਲ ਦੀਏ ਫਲ ਖਾਏ। ਇਹ ਖਾਲੀ ਹੱਥ ਨਹੀਂ ਆਇਆ, ਭੇਟਾ ਲੈ ਕੇ ਆਇਆ। ਮਹਾਰਾਜ ਖੰਭ ਭੇਟਾ ਕੀਤੇ ਨੇ, ਕਹਿੰਦੇ ਖੰਭ ਬੜੇ ਕਿਸੇ ਪੰਛੀ ਦੇ ਨੇ, ਇਉਂ ਕਰੋ ਗੁਰਸਿੱਖੋ, ਕਿਉਂਕਿ ਨਿਸ਼ਚਾ ਕਰਾਉਣਾ ਹੈ ਗੁਰਬਾਣੀ 'ਤੇ। ਗੁਰੂ ਸਾਹਿਬ ਜੀ ਉਪਦੇਸ਼ ਦਿੰਦੇ ਨੇ ਰੋਜ਼, ਗੁਰਸਿੱਖੋ ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਪਾਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰਸਿੱਖੋ ਇਹ ਪੰਗਾਂ ਨੂੰ ਸਾਡੇ ਤੀਰਾਂ ਦੀਆਂ ਮੁਖੀਆਂ 'ਤੇ ਲਵਾ ਕੇ ਲੈ ਕੇ ਆਓ। ਹੁਕਮ ਹੋ ਗਿਆ। ਜਦੋਂ ਹੁਕਮ ਹੋਇਆ, ਗੁਰਸਿੱਖ ਗੁਰੂ ਸਾਹਿਬ ਜੀ ਦੇ ਤੀਰਾਂ ਦੇ ਉੱਤੇ ਪੰਜ ਤੀਰ ਦਿੱਤੇ ਮਹਾਰਾਜ ਨੇ। ਤੀਰਾਂ ਦੀਆਂ ਮੁਖੀਆਂ 'ਤੇ ਇੱਕ ਇੱਕ ਖੰਭ ਕਿਸੇ ਕਾਰੀਗਰ ਕੋਲੋਂ ਜੁੜਵਾ ਕੇ ਲੈ ਕੇ ਮਹਾਰਾਜ ਦੇ ਕੋਲ ਭੇਟਾ ਕਰ ਦਿੱਤੇ। ਲੋਹ ਮਹਾਰਾਜ ਪੰਜ ਤੀਰਾਂ ਨੂੰ ਪੰਜ ਖੰਭ ਜੜ ਦਿੱਤੇ ਨੇ ਕਾਰੀਗਰ ਨੇ, ਕਿਉਂਕਿ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਉਹਨਾਂ ਦੀ ਚੋਜ ਸਨ, ਉਹਨਾਂ ਦੇ ਚੋਜਾਂ ਨੂੰ ਕੌਣ ਸਮਝ ਸਕਦਾ। ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਗੋਬਿੰਦਾ, ਹਰ ਪ੍ਰਭ ਮੇਰਾ ਚੋਜੀ ਜੀਓ। ਚੋਜੀ ਮੇਰਾ ਜੀ ਗੋਬਿੰਦ ਪਿਆਰਾ, ਗੋਬਿੰਦ ਪਿਆਰਾ, ਚੋਜੀ ਮੇਰਾ ਜੀ ਗੋਬਿੰਦ ਪਿਆਰਾ, ਗੋਬਿੰਦ ਪਿਆਰਾ, ਗੋਬਿੰਦ ਪਿਆਰਾ, ਗੋਬਿੰਦ ਪਿਆਰਾ, ਚੋਜੀ
प्यारा गोविंद प्यारा ਜੋ ਜੀ ਮੇਰੇ ਗੋਬਿੰਦਾ। ਗੁਰਸਿੱਖਾਂ ਨੂੰ ਮਹਾਰਾਜ ਕਹਿਣਗੇ ਗੁਰਸਿੱਖੋ ਇਉਂ ਕਰੋ, ਅਸੀਂ ਤੀਰ ਚਲਾਵਾਂਗੇ, ਇਹ ਤੀਰ ਚੁੱਕ ਕੇ ਲੈ ਕੇ ਆਉਣੇ ਨੇ। ਸਾਧ ਸੰਗਤ ਦੂਰ ਦੂਰ ਅੱਗੇ ਵੀ ਮਹਾਰਾਜ ਜੀ ਖੇਡ ਕਰਦੇ ਸਨ, ਮਹਾਰਾਜ ਦੇ ਤੀਰਾਂ ਦੀ ਨਿਸ਼ਾਨੀ ਸਵਾ ਤੋਲਾ ਤੀਰ ਨੂੰ ਸੋਨਾ ਲੱਗਿਆ ਹੁੰਦਾ ਸੀ, ਮਹਾਰਾਜ ਦੇ ਤੀਰ ਦੀ ਇਹ ਨਿਸ਼ਾਨੀ ਸੀ। ਸਾਧ ਸੰਗਤ ਇੱਕ ਤੀਰ ਚਲਾਇਆ, ਅਸਮਾਨ ਨੂੰ ਜਾਂਦਾ ਦਿਖਿਆ, ਧਰਤੀ 'ਤੇ ਡਿੱਗਦਾ ਨਹੀਂ ਦਿਖਿਆ। ਗੁਰਸਿੱਖ ਆ ਕੇ ਬੇਨਤੀ ਕਰਦੇ ਨੇ, ਮੈਂ ਸ਼ੋਰਟਕੱਟ, ਕਿਉਂਕਿ ਸਮਾਂ ਸੀਮਤ ਹੈ, ਮਹਾਂਪੁਰਖ ਸਟੇਜ 'ਤੇ ਬੈਠੇ ਨੇ, ਆਪਣੇ ਸਭ ਤੋਂ ਲਾਹੇ ਲੈਣੇ ਨੇ। ਦੂਜਾ ਤੀਰ ਚਲਾਇਆ, ਗੁਰਸਿੱਖ ਆ ਕੇ ਫਿਰ ਕਹਿਣ ਲੱਗੇ ਮਹਾਰਾਜ ਮਿਲਿਆ ਨਹੀਂ। ਮਹਾਰਾਜ ਕਹਿੰਦੇ ਭਾਈ ਅਸੀਂ ਕਮਾਨ ਵਿੱਚੋਂ ਤੀਰ ਚਲਾ ਰਹੇ ਹਾਂ, ਆਖਰ ਡਿੱਗਦਾ ਤਾਂ ਧਰਤੀ 'ਤੇ ਹੀ ਹੈ, ਮਹਾਰਾਜ ਡਿੱਗਦਾ ਦਿਖਦਾ ਹੀ ਨਹੀਂ ਕਿਤੇ। ਤੀਜਾ ਚਲਾਇਆ, ਚੌਥਾ, ਪੰਜਵਾਂ ਤੀਰ ਚਲਾ ਦਿੱਤਾ, ਆਖਰ ਗੁਰਸਿੱਖ ਹੱਥ ਜੋੜ ਕੇ ਮਹਾਰਾਜ ਪੰਜ ਤੀਰ ਆਪ ਜੀ ਨੇ ਚਲਾਏ, ਧਰਤੀ 'ਤੇ ਡਿੱਗੇ ਨਹੀਂ, ਅਤੇ ਆਪ ਕਿਰਪਾ ਕਰੋ ਸਾਨੂੰ ਸਮਝਾਓ ਇਹ ਭੇਦ ਕੀ ਹੈ। ਅੱਗੇ ਆਪ ਜੀ ਤੀਰ ਚਲਾਉਂਦੇ ਸੀ, ਦੋ ਦੋ ਤਿੰਨ ਤਿੰਨ ਕਿਲੋਮੀਟਰ 'ਤੇ ਜਾ ਕੇ ਡਿੱਗ ਜਾਣੇ, ਚੁੱਕ ਕੇ ਲਿਆਉਂਦੇ ਸੀ ਅਸੀਂ, ਪਾਤਸ਼ਾਹ ਇਹ ਤੀਰ ਧਰਤੀ 'ਤੇ ਨਹੀਂ ਡਿੱਗੇ, ਅਸਮਾਨ ਨੂੰ ਜਾਂਦੇ ਜ਼ਰੂਰ ਨਜ਼ਰ ਆਏ ਨੇ ਪਰ ਧਰਤੀ 'ਤੇ ਨਹੀਂ ਡਿੱਗੇ। ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ ਗੁਰਸਿੱਖੋ ਇਹ ਜੋ ਅਸੀਂ ਤੁਹਾਨੂੰ ਰੋਜ਼ ਉਪਦੇਸ਼ ਦਿੰਦੇ ਹਾਂ ਗੁਰਬਾਣੀ ਪੜ੍ਹਨ ਸੁਣਨ ਵਾਸਤੇ, ਇਹ ਤੁਹਾਡੇ ਵਾਸਤੇ ਇੱਕ ਉਪਦੇਸ਼ ਹੀ ਹੈ ਮਹਾਰਾਜ, ਸਾਨੂੰ ਸਮਝ ਨਹੀਂ ਆਈ। ਕਹਿਣ ਲੱਗੇ ਜਿਹੜੇ ਖੰਭ ਸਨ ਇਹ ਹਮਾਊਂ ਪੰਖੀ ਦੇ ਖੰਭ ਸਨ, ਜੋ ਆਕਾਸ਼ ਦੇ ਵਿੱਚ ਰਹਿੰਦਾ ਉਹ ਧਰਤੀ 'ਤੇ ਨਹੀਂ ਆਉਂਦਾ, ਉਹਦਾ ਇਤਨਾ ਵੱਡਾ ਪ੍ਰਤਾਪ ਹੈ, ਕਹਿੰਦੇ ਕਿਸੇ ਕੰਗਾਲ ਦੇ ਉੱਤੇ ਵੀ ਉਹਦਾ ਪਰਛਾਵਾਂ ਪੈ ਜਾਵੇ ਨਾ ਉਹਨੂੰ ਸੱਤ ਪਾਤਸ਼ਾਹੀਆਂ ਪ੍ਰਾਪਤ ਹੋ ਜਾਂਦੀਆਂ ਨੇ। ਇਹੋ ਜਿਹਾ ਉਹ ਹਮਾਊਂ ਪੰਖੀ ਹੈ, ਆਕਾਸ਼ ਵਿੱਚ ਹੀ ਰਹਿੰਦਾ, ਮਾਲਕ ਉਹਦਾ ਖੁਰਾਕ ਉੱਥੇ ਹੀ ਦਿੰਦਾ ਹੈ। ਨਾਰਦ ਮੁਨੀ ਜੀ ਲੈ ਕੇ ਆਏ ਨੇ ਖੰਭ, ਸਾਨੂੰ ਭੇਟਾ ਦਿੱਤੇ ਨੇ, ਉਹਦੇ ਖੰਭਾਂ ਵਿੱਚ ਇਤਨੀ ਤਾਕਤ ਹੈ, ਉਹ ਹਮਾਊਂ ਪੰਖੀ ਦੇ ਖੰਭਾਂ ਨੇ ਸਾਡੇ ਤੀਰ ਧਰਤੀ 'ਤੇ ਨਹੀਂ ਡਿੱਗਣ ਦਿੱਤੇ, ਉਹ ਆਕਾਸ਼ ਵਿੱਚ ਹੀ ਲੈ ਕੇ ਚਲੇ ਗਏ, ਹਮਾਊਂ ਪੰਖੀ ਦੇ ਕੋਲ ਚਲੇ ਗਏ ਸਾਡੇ ਤੀਰ। ਗੁਰਸਿੱਖੋ ਜਿਵੇਂ ਉਹ ਇੱਕ ਜਾਨਵਰ ਦੇ ਖੰਭਾਂ ਵਿੱਚ ਇਤਨੀ ਤਾਕਤ ਹੈ, ਸਾਡੇ ਤੀਰਾਂ ਨੂੰ ਨਾਲ ਹੀ ਲੈ ਗਏ। ਗੁਰਸਿੱਖੋ ਇਹ ਗੁਰਬਾਣੀ ਸੱਚਖੰਡ ਵਿੱਚੋਂ ਆਈ ਹੈ, ਜਿਹੜਾ ਗੁਰਸਿੱਖ ਗੁਰਬਾਣੀ ਪ੍ਰੇਮ ਨਾਲ ਪੜ੍ਹੇਗਾ, ਭਰੋਸਾ ਸਿਦਕ ਰੱਖੇਗਾ, ਇਹ ਗੁਰਬਾਣੀ ਵੀ ਸੱਚਖੰਡ ਵਿੱਚ ਲੈ ਕੇ ਜਾਵੇਗੀ। ਜਿਵੇਂ ਸਾਡੇ ਤੀਰ ਖੰਭਾਂ ਨੂੰ ਜਿਹੜੇ ਖੰਭ ਸਾਡੇ ਤੀਰਾਂ ਨੂੰ ਨਾਲ ਲੈ ਕੇ ਚਲੇ ਗਏ, ਗੁਰਸਿੱਖੋ ਇਹ ਗੁਰਬਾਣੀ ਵੀ ਸੱਚਖੰਡ ਵਿੱਚ ਲੈ ਕੇ ਜਾਂਦੀ ਹੈ ਗੁਰਸਿੱਖ ਨੂੰ, ਕਿਉਂਕਿ ਧੁਰ ਕੀ ਬਾਣੀ ਹੈ, ਸੱਚਖੰਡ ਵਿੱਚੋਂ ਆਈ ਹੈ ਇਹ ਗੁਰਬਾਣੀ। ਗੁਰਬਾਣੀਆਂ ਤਾਂ ਹੋਰ ਵੀ ਬਹੁਤ ਨੇ, ਚਾਰ ਵੇਦ, 27 ਸਿਮਰਤ, 18 ਪੁਰਾਣ, ਬੜੇ ਬੜੇ ਧਾਰਮਿਕ ਗ੍ਰੰਥ ਪਏ ਨੇ,
ਪਰ ਜੋ ਸਤਿਕਾਰ ਸਤਿਗੁਰਾਂ ਨੇ ਇਸ ਗੁਰਬਾਣੀ ਨੂੰ ਦਿੱਤਾ ਹੈ, ਜਿਹਨੂੰ ਧੁਰ ਕੀ ਬਾਣੀ ਕਿਹਾ ਜਾਂਦਾ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇਲਾ ਲੋ, ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਗੁਰਸਿੱਖੋ ਨਿਸ਼ਚੇ ਨਾਲ ਭਰੋਸੇ ਨਾਲ ਗੁਰਬਾਣੀ ਪੜਿਆ ਕਰੋ, ਨਿਤਨੇਮ ਕਰੋ। ਗੁਰੂ ਸਾਹਿਬ ਜੀ ਆਪਣੇ ਸਾਹਿਬਜ਼ਾਦਿਆਂ ਨੂੰ ਵੀ ਬਾਣੀ ਅਤੇ ਬਾਣੀ ਨਾਲ ਜੋੜਿਆ ਮਹਾਰਾਜ ਨੇ। ਸਾਧ ਸੰਗਤ ਆਪਾਂ ਉਹਨਾਂ ਦੇ ਸਰੂਪਾਂ ਦੇ ਦਰਸ਼ਨ ਕਰਦੇ ਹਾਂ, ਉਹਨਾਂ ਜੋਤਾਂ ਦੇ ਕਿਹੋ ਜਿਹੇ ਸਰੂਪ ਨੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੇ। ਸਾਧ ਸੰਗਤ ਬਾਬਾ ਫਤਿਹ ਸਿੰਘ ਜੀ ਜਿਨ੍ਹਾਂ ਨੇ ਦੁਮਾਲਾ ਸਜਾਇਆ ਸਿਰ 'ਤੇ, ਅੱਜ ਨਿਹੰਗ ਸਿੰਘ ਸਾਧ ਸੰਗਤ ਜੋ ਸਰੂਪ ਧਾਰਨ ਕਰਦੇ ਨੇ ਉਹ ਬਾਬਾ ਫਤਿਹ ਸਿੰਘ ਜੀ ਦਾ ਸਰੂਪ ਹੈ। ਸਤਿਗੁਰੂ ਕਹਿਣ ਲੱਗੇ, ਗੁਰਸਿੱਖੋ ਇਹ ਗੁਰਬਾਣੀ ਸੱਚਖੰਡ ਵਿੱਚੋਂ ਆਈ ਹੈ, ਜਿਵੇਂ ਸਾਡੇ ਤੀਰਾਂ ਨੂੰ ਖੰਭ ਲੈ ਕੇ ਚਲੇ ਗਏ, ਇਹ ਗੁਰਬਾਣੀ ਵੀ ਸੱਚਖੰਡ ਵਿੱਚ ਲੈ ਕੇ ਜਾਵੇਗੀ ਗੁਰਸਿੱਖ ਨੂੰ। ਉਹ ਜਿਵੇਂ ਖੰਭ ਤੀਰਾਂ ਨੂੰ ਲੈ ਗਏ, ਬਾਣੀ ਲੈ ਜੂ ਆਪਣੇ ਦੇਸ਼ ਨੂੰ, ਜਿਵੇਂ ਖੰਭ ਤੀਰਾਂ ਨੂੰ ਲੈ ਗਏ, ਬਾਣੀ ਲੈ ਜੂ ਆਪਣੇ ਦੇਸ਼ ਨੂੰ। ਸਾਧ ਸਿੰਘ ਸਮਾਂ ਅੱਗੇ ਇਜਾਜ਼ਤ ਨਹੀਂ ਦਿੰਦਾ, ਮਹਾਂਪੁਰਸ਼ਾਂ ਨੇ ਪ੍ਰਸਾਰਿਤ ਕੀਤਾ ਹੈ ਸੰਤ ਬਾਬਾ ਸਿਕੰਦਰ ਸਿੰਘ ਜੀ ਗੁਰੂ ਨਾਲ ਜੋੜਨ ਦਾ। ਸਾਧ ਸੰਗਤ ਕੋਈ ਜਨ ਹਰ ਸਿਉਂ ਦੇਵੈ ਜੋਰ, ਜੋ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦਿਹਾੜਾ ਅੱਗੇ ਆਉਣਾ, ਇਹ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਹੈ। ਜੋ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ ਮਹਾਂਪੁਰਖ, ਉਹਨਾਂ ਦੇ ਉੱਦਮ ਦਾ ਸਦਕਾ ਜੋ ਮਹਾਂਪੁਰਸ਼ਾਂ ਨੇ ਪ੍ਰਸਾਰਿਤ ਕੀਤਾ ਹੈ, ਸਮਾਗਮ ਰਚੇ ਨੇ ਗੁਰੂ ਨਾਲ ਜੋੜਨ ਵਾਸਤੇ ਸੰਗਤਾਂ ਨੂੰ। ਕੋਈ ਜਨ ਹਰ ਸਿਉਂ ਦੇਵੈ ਜੋਰ, ਸ਼ਰਨ ਕਹੋਂ ਬਕੋਂ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਆਓ ਗੁਰੂ ਦੇ ਚਰਨਾਂ ਨਾਲ ਜੁੜੋ ਭਾਈ, ਖੰਡੇ ਬਾਟੇ ਦਾ ਛਕੋ ਅੰਮ੍ਰਿਤ ਨਰਾਇਣ ਨਰਪਤ ਨਮਸਕਾਰ ਹੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਖਤ ਮੋਹੇ ਤਾਰੇ। ਗੁਰੂ ਵਾਲੇ ਬਣੋ ਅਤੇ ਮਨਮਤ ਤੋਂ ਬਚੋ, ਗੁਰਮਤ ਦੇ ਧਾਰਨੀ ਬਣੋ, ਆਪਣੇ ਜੀਵਨ ਨੂੰ ਗੁਰਮਤ ਆਸੇ ਮੁਤਾਬਕ ਢਾਲੋ, ਗੁਰੂ ਦੀਆਂ ਖੁਸ਼ੀਆਂ ਹਾਸਲ ਕਰੋ। ਭਾਈ ਆਪ ਜੀ ਨੂੰ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ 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 ਵਧਾਈਆਂ ਹੋਣ। ਆਓ ਗੁਰੂ ਸਾਹਿਬ ਕਿਰਪਾ ਕਰਨ, ਆਪਣੇ ਦਰ ਘਰ ਦੀ ਸੋਝੀ ਬਖਸ਼ਿਸ਼ ਕਰਨ, ਆਉਣ ਵਾਲੇ ਸਮੇਂ ਤੋਂ ਆਪ ਜੀ ਲਾਹੇ ਪ੍ਰਾਪਤ ਕਰੋ। ਮੈਂ ਪਹਿਲੀ ਬੇਨਤੀ ਕੀਤੀ ਹੈ, ਬਹੁਤ ਸਾਰੇ ਮਹਾਂਪੁਰਸ਼ ਜੋ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ, ਮਹਾਂਪੁਰਖ ਸੰਤ ਬਾਬਾ ਪਰਮਜੀਤ ਸਿੰਘ ਜੀ ਢਿੱਡਾ ਸਾਹਿਬ ਵਾਲੇ, ਔਰ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ, ਹੋਰ ਵੀ ਬਹੁਤ ਸਾਰੇ ਮਹਾਂਪੁਰਖ, ਸੰਤ ਬਾਬਾ ਅਵਤਾਰ ਸਿੰਘ ਜੀ ਵੀ ਧੂਰਕੋਟ ਵਾਲੇ ਪਹੁੰਚ ਚੁੱਕੇ ਨੇ। ਆਪ ਜੀ ਨੇ ਮਹਾਂਪੁਰਖਾਂ ਦੇ ਅੰਮ੍ਰਿਤ ਵਾਚਨ ਸਰਵਣ ਕਰਕੇ ਆਪਣੇ ਸਮੇਂ ਨੂੰ ਸਫਲਾ ਕਰਨਾ ਹੈ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ,
ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।